ਤੌਰ ਤੇ ਜਿਹੜਾ ਹਰੇਕ ਸਰਕਾਰ ਆ ਜਿਹੜੀ ਆਪਣੇ ਸਲਾਹਕਾਰ ਜਿਹੜੇ ਲਾਉਂਦੇ ਆਏ ਆ ਸੋ ਉਹਨਾਂ ਨੇ ਲਾਏ ਨੇ ਤੇ ਇਸ ਵਾਰ ਕਿਉਂਕਿ ਆਮ ਆਦਮੀ ਪਾਰਟੀ ਨੇ ਲਾਇਆ ਤਾਂ ਉਹਨਾਂ ਨੂੰ ਲੱਗਦਾ ਕੁਛ ਚੰਗਾ ਨਾ ਕਰ ਜਾਣ। ਚੰਡੀਗੜ੍ਹ ਆ ਜਿਹੜਾ ਉਹ ਪੰਜਾਬ ਦਾ ਇਹਦੇ 'ਚ ਕੋਈ ਦੋ ਰਾਏ ਨਹੀਂ, ਕੋਈ ਕਿਸੇ ਨੂੰ ਕਹਿਣ ਦੀ ਪੁੱਛਣ ਦੀ ਜ਼ਰੂਰਤ ਨਹੀਂ ਹੈਗੀ। ਸਾਡੇ ਲੋਕਾਂ ਦੀ ਜ਼ਮੀਨ ਆ, ਸਾਡੀ ਧਰਤੀ ਹੈ ਜਿਹਦੇ ਉੱਤੇ ਜਿਹੜਾ ਚੰਡੀਗੜ੍ਹ ਨੂੰ ਵਸਾਇਆ ਗਿਆ। ਸਲਾਹ ਤਾਂ ਪੰਜਾਬ ਦੇ ਲੋਕਾਂ ਨੇ ਦੇਣੀ ਹੈ, ਬਜਟ ਬਣਾਇਆ ਉਹ ਵੀ ਪੰਜਾਬ ਦੇ ਲੋਕਾਂ ਨੂੰ ਪੁੱਛ ਕੇ ਬਣਾਇਆ। ਸੋ ਇਹ ਗੱਲਾਂ ਜਿਹੜੀਆਂ ਮਾਇਨੇ ਨਹੀਂ ਰੱਖਦੀਆਂ ਹੁੰਦੀਆਂ। ਸੋ ਪਾਰਟੀ ਆ, ਪਾਰਟੀ ਆਪਣਾ ਜਿਹੜਾ ਕੰਮ ਕਰ ਰਹੀ ਹੈ, ਜਿਹੜੇ ਹਰ ਤਰ੍ਹਾਂ ਦੇ ਜਿਹੜੇ ਅਸੀਂ ਉਪਰਾਲੇ ਜਿਹੜੇ ਕਰ ਰਹੇ ਹਾਂ, ਚਾਹੇ ਵਾਤਾਵਰਨ ਨੂੰ ਬਚਾਉਣ ਦੀ ਗੱਲ ਹੋਵੇ, ਚਾਹੇ ਜਿਹੜਾ ਹੁਣ ਤੱਕ ਜਿਹੜੇ ਪੰਜਾਬ ਦੇ ਲੋਕਾਂ ਦੇ ਨਾਲ ਜਿਹੜੀ ਲੁੱਟ ਹੋਈ ਹੈ, ਜਿਹੜੇ ਕਰਪਸ਼ਨ ਹੋਈ ਹੈ, ਚਾਹੇ ਉਹਨਾਂ ਫਾਈਲਾਂ ਨੂੰ ਜਿਹੜਾ ਖੋਲ੍ਹਣ ਦੀ ਗੱਲ ਹੋਵੇ, ਸੋ ਹਰ ਇੱਕੋ ਪੱਖ, ਚਾਹੇ ਨੌਜਵਾਨਾਂ ਨੂੰ ਜਿਹੜੀ ਰੁਜ਼ਗਾਰ ਦੀ ਗੱਲ ਹੋਵੇ, ਹਰ ਇੱਕ ਪੱਖ ਦੇ ਉੱਤੇ, ਚਾਹੇ ਸਿਹਤ ਆ, ਚਾਹੇ ਸਿੱਖਿਆ, ਉਹਨਾਂ ਦੇ ਉੱਤੇ ਸਾਡੀ ਸਰਕਾਰ ਆ ਜਿਹੜੀ ਵਚਨਬੱਧ ਔਰ ਬੜੀ ਜਿਹੜੇ ਸਾਡੇ, ਕਿਉਂਕਿ ਮਾਨ ਸਾਹਿਬ ਬੜੀ ਸੰਜੀਦਗੀ ਦੇ ਨਾਲ ਇਹਨਾਂ ਮੁੱਦਿਆਂ ਨੂੰ ਲੈ ਕੇ ਜਿਹੜਾ ਆਪ ਖੁਦ ਜਿਹੜਾ ਉਹ ਕਰ ਰਹੇ ਨੇ। ਸੋ ਬੜੀ ਜਲਦੀ ਹੈ ਜਿਹੜਾ ਪੰਜਾਬ ਨੂੰ ਅਸੀਂ ਇਸ ਸੰਕਟ ਦੇ ਵਿੱਚੋਂ ਜਿਹੜਾ ਕੱਢ ਕੇ ਜਿਹੜਾ ਲੈ ਕੇ ਆਵਾਂਗੇ। ਜਿਹੜਾ ਚੰਡੀਗੜ੍ਹ ਪੰਜਾਬ ਦੇ ਪਿੰਡ ਉਜਾੜ ਕੇ ਵਸਾਇਆ ਗਿਆ ਸੀ ਹਰਿਆਣਾ ਦੀ ਵੱਖਰੀ ਰਾਜਧਾਨੀ ਲਈ, ਕੇਂਦਰ ਨੇ ਹਮੇ ਭਰ ਦਿੱਤੀ ਹੈ, ਤੁਸੀਂ ਕਹਿਣਾ ਚਾਹੁੰਦੇ ਹੋ? ਦੇਖੋ ਪੰਜਾਬ ਦਾ, ਚੰਡੀਗੜ੍ਹ ਆ ਜਿਹੜਾ ਉਹ ਪੰਜਾਬ ਦਾ, ਇਹਦੇ 'ਚ ਕੋਈ ਦੋ ਰਾਏ ਨਹੀਂ, ਕੋਈ ਕਿਸੇ ਨੂੰ ਕਹਿਣ ਦੀ ਪੁੱਛਣ ਦੀ ਜ਼ਰੂਰਤ ਨਹੀਂ ਹੈਗੀ। ਸਾਡੇ ਲੋਕਾਂ ਦੀ ਜ਼ਮੀਨ ਆ, ਸਾਡੀ ਧਰਤੀ ਹੈ ਜਿਹਦੇ ਉੱਤੇ ਜਿਹੜਾ ਚੰਡੀਗੜ੍ਹ ਨੂੰ ਵਸਾਇਆ ਗਿਆ। ਸੋ ਚੰਡੀਗੜ੍ਹ ਪੰਜਾਬ ਦਾ ਔਰ ਇਹਦੇ ਲਈ ਜੇਕਰ ਕੋਈ ਧੱਕਾ ਕਰੂਗਾ ਤਾਂ ਸਾਰਾ ਪੰਜਾਬ ਜਿਹੜਾ ਇਕਜੁੱਟ ਹੋ ਕੇ ਜਿਹੜਾ ਇਹਦੇ ਖਿਲਾਫ ਜਿਹੜਾ ਮੋਰਚਾ ਲੜ। ਦੇਖੋ ਸਵਾਲ ਵਿਰੋਧੀ ਪਾਰਟੀਆਂ ਉਠਾ ਰਹੀਆਂ ਨੇ ਜਿਨ੍ਹਾਂ ਨੇ ਆਪ ਸਮੇਂ ਸਮੇਂ 'ਤੇ ਜਿਹੜੇ ਇਸ ਚੀਜ਼ ਦਾ, ਕਿਉਂਕਿ ਇਹ ਜਿਹੜਾ ਐਜ਼ ਆ ਜਿਹੜਾ ਕਾਨੂੰਨੀ ਪੱਖ ਦੇ ਤੌਰ 'ਤੇ ਜਿਹੜਾ ਹਰੇਕ ਸਰਕਾਰ ਆ ਜਿਹੜੀ ਆਪਣੇ ਸਲਾਹਕਾਰ ਜਿਹੜੇ ਲਾਉਂਦੇ ਆਏ ਆ, ਸੋ ਉਹਨਾਂ ਨੇ ਲਾਏ ਨੇ ਅਤੇ ਇਸ ਵਾਰ ਕਿਉਂਕਿ ਆਮ ਆਦਮੀ ਪਾਰਟੀ ਨੇ ਲਾਇਆ ਤਾਂ ਉਹਨਾਂ ਨੂੰ ਲੱਗਦਾ ਕੁਛ ਚੰਗਾ ਨਾ ਕਰ ਜਾਣ। ਸੋ ਉਹ ਆਪਣੀ ਖਾਨਾ ਪੂਰਤੀ ਕਰਦੇ ਸੀਗੇ। ਅਸੀਂ ਇੱਕ ਪੰਜਾਬ ਦੇ ਵਿੱਚ ਜਿਹੜਾ ਇਹ ਸੰਕਟ ਦੇ ਵਿੱਚੋਂ ਨਿਕਲਣ ਦੇ ਲਈ ਜਿਹੜੀ ਇੱਕ ਸਲਾਹਕਾਰ ਕਮੇਟੀ ਬਣਾਈ ਹੈ। ਸੋ ਮੈਨੂੰ ਨਹੀਂ ਲੱਗਦਾ ਕਿ ਇਹਦੇ ਵਿੱਚ ਕੋਈ ਜਿਹੜੇ ਕਿਸੇ ਪਬਲਿਕ ਨੂੰ ਜਿਹੜੀ ਆਮ ਪਬਲਿਕ ਉਹ ਜਿਹੜੀ ਵਧੀਆ ਸਲਾਹ ਦੇ ਪਾਉਣਗੇ। ਸਲਾਹ ਤਾਂ ਪੰਜਾਬ ਦੇ ਲੋਕਾਂ ਨੇ ਦੇਣੀ ਹੈ, ਬਜਟ ਬਣਾਇਆ ਉਹ ਵੀ ਪੰਜਾਬ ਦੇ ਲੋਕਾਂ ਨੂੰ ਪੁੱਛ ਕੇ ਬਣਾਇਆ। ਸੋ ਇਹ ਗੱਲਾਂ ਜਿਹੜੀਆਂ ਮਾਇਨੇ ਨਹੀਂ ਰੱਖਦੀਆਂ ਹੁੰਦੀਆਂ। ਸੋ ਪਾਰਟੀ ਆ, ਪਾਰਟੀ ਆਪਣਾ ਜਿਹੜਾ ਕੰਮ ਕਰ ਰਹੀ ਹੈ, ਨੈਸ਼ਨਲ ਪਾਰਟੀ ਆ, ਸੋ ਇਸ ਚੀਜ਼ ਨਾਲ ਕੋਈ ਫਰਕ ਨਹੀਂ।